अस्सलाम वालेकुम जी। वालेकुम सलाम। एडे भड़े क्यों पे हो? ਕਾਦੋਂ ਪਾਤੇ ਲਾਤੀ ਉਹ ਜੇ ਨੇ ਕਿ ਭੈੜੇ ਨੇ ਪਈ ਤੋੜ ਕੀ ਕਰੀਏ ਜੇ ਤੇਲ ਮਹਿੰਗਾ ਹੈ ਤੁਸੀਂ ਵੀ ਤੇ ਕਿਰਾਏ ਵਧਾਏ ਰਹੇ ਨਾ ਦਾ ਹੁਣ ਕਿਰਾਇਆ ਨਹੀਂ ਦਿੰਦੀ ਸਵਾਰੀ ਅੱਗੇ ਨਾਲ ਹੀ ਰੁਪਈਆ ਘਟਾਉਂਦੀ ਹੈ ਆਹੋ ਅੱਛਾ ਬਾਬਾ ਜੀ ਇੱਕ ਮਿੰਟ ਦੱਸੋ ਆਪੋਜੀਸ਼ਨ ਨੂਨ ਲੀਗ ਸਾਰੀ ਇਹ ਸਾਰੇ ਇੱਕ ਨਹੀਂ ਹੈ ਇਹ ਵੀ ਧੜੇ ਬਣੇ ਨੇ ਨਾਲ ਸਾਰੇ ਆਪੋ ਆਪ ਜਿਹਨੂੰ ਮਾਲ ਲੱਭਦਾ ਹੈ ਉਹ ਤੇ ਜਿਹਨੂੰ ਜਿਹੜੇ ਸਾਡੇ ਰੰਗਾ ਗਰੀਬ ਰੋਟੀ ਨਹੀਂ ਪੂਰੀ ਹੁੰਦੀ ਉਹ ਵੋਟ ਕਿਹਨੂੰ ਪਾਇਆ ਤਾਂ ਜੇ ਵੋਟ ਕਿਹਨੂੰ ਪਾਇਆ ਤਾਂ ਜੇ ਅਸੀਂ ਨਵਾਜ਼ ਸ਼ਰੀਫ ਨੂੰ ਨਵਾਜ਼ ਸ਼ਰੀਫ ਨੂੰ ਹਾਂ नवाज शरीफ शबाज शरीफ हमजा मरियम नवाज भी आपस लगता है कि धड़े बन गए धड़े बन गए ने लेकिन ये कि उन्होंने होंदिया आम खुशहाल हैगी थी महंगाई नहीं हैगी थी रोटी आम लगती थी कारोबार खुले थी ਇਹ ਤੇ ਜਦੋਂ ਦਾ ਆਇਆ ਲੈ ਤੇ ਬਹਿ ਗਿਆ ਇੰਨਾ ਕਾਰੋਬਾਰ ਹੈ ਇੰਨਾ ਲੈਣੀ ਦੇਣੀ ਸਵੇਰੇ ਨਿਕਲੋ ਸ਼ਾਮ ਨੂੰ 200 ਰੁਪਈਆ ਨਹੀਂ ਵੱਟੀ ਦਾ ਖਾਣਾ ਖਰਾਬ ਕੀਤਾ ਖਾਣਾ ਖਰਾਬ ਕੀਤਾ ਸੜਕ ਤੋੜ ਕੇ ਇੱਕ ਮੋਰੀਆ ਪੁੱਲ ਦੀ ਤਾਂ ਸੜਕ ਤੋੜੇ ਰੋਦ ਦਾ ਵੀ ਬੜਾ ਕੰਮ ਖਰਾਬ ਹੋਇਆ ਸਾਰਾ ਰੋਡ ਨੂੰ ਬਰਬਾਦ ਕੀਤਾ ਭਾਈ ਬੜਾ ਖਰਕ ਹੋਇਆ ਪਿਆ ਤਮਾਮ ਦਾ ਕੇ ਸੜਕ ਤੋੜ ਕੇ ਉਹਨੇ ਮੰਗਾਈ ਕਰਕੇ ਕਿਹੜੀ ਚੀਜ਼ ਉਹਨੇ ਛੱਡੀ ਸੜਕ ਤੋੜਨ ਨਾਲ ਮੰਗਾਈ ਹੋ ਗਈ ਮੰਗਾਈ ਲਿਆ ਦਾ ਸੜਕ ਤੋੜ ਕੇ ਲੋਕਾਂ ਦਾ ਕਾਰੋਬਾਰ ਡੱਟ ਗਿਆ ਮੇਰਾ ਕੋਲ ਫਾਇਦਾ ਮੋਟਾ ਕਾਰੋਬਾਰ ਕੀ ਬੜਾ ਖਰਕ ਹੋਇਆ ਪਿਆ ਉਹ ਤੇ ਕਹਿੰਦੇ ਮੈਂ ਤਬਦੀਲੀ ਲੈ ਕੇ ਆਇਆ ਵਾਂ ਤਬਦੀਲੀ ਲੈ ਵੱਡਿਆਂ ਵਾਸਤੇ ਸਾਡੇ ਵਾਸਤੇ ਕੋਈ ਤਬਦੀਲੀ ਵੱਡਿਆਂ ਵਾਸਤੇ ਕਿਹੜੇ ਵਾਸਤੇ ਵੀ ਉਹ ਵੀ ਰੋਂਦੇ ਪਏ ਨੇ ਵੱਡੇ ਵੀ ਰੋਂਦੇ ਪਏ ਨੇ ਸੰਤ ਸਵਾਰੀ ਕਿਰਾਇਆ ਨਹੀਂ ਦਿੰਦੀ ਕਾਰੋਬਾਰ ਨੇ ਗਿਆ ਤੇ इमरान खान दी मेहरबानियां और क्या लाहौर से क्या दिस रहे हैं ठीक है सारे तो लाहौर नहीं ले रहे हैं किस चीज बढ़ता है वो नवाज शरीफ होने का जो आया था हां नवाज शरीफ होने का था इसकी वजह से नवाज शरीफ होने का हां जी इसकी वजह से लाहौर से दुश्मनी ले रहे हैं तो फिर वोट क्यों नहीं पड़े उनको जो नवाज और वो उसको नहीं यार आवाम थोड़ी लाई है इसको अल्लाह का नाम लो यार आवाम लाए उनको लाई है आवाम तो चाहती नहीं है तो नवाज शरीफ को कौन लाती थी आवाम ही लाई है अच्छा वो आ जाए तो वो आवाम लाई है अभी और आ जाए तो वो अब कोरोना से मरना नहीं गुर्बत से मर जाना इंसान ने कोरोना है तो सही ना कोरोना है तो आवाम को रिलीफ चाहिए कि नहीं पहले एक मुझे बात बताएं मेरे भाई अब आप लोग खुद ही देखो इर्द गिर्द खड़े कितने लोगों ने मास्क पहना मेरी बात से नहीं आपकी बात सब जाए आप बिल्कुल राइट कह रहे हैं अब सबसे पहली बात है अगर सब कुछ है अब 12,000 में 3 महीने चल सकते हैं किसी के जो रिलीफ दे रहे हैं अब अगर किसी को चले लॉकडाउन लगा देते हैं कोरोना की वजह से अगर हर किसी का घर के खर्चात है किराया हर किसी ने देना है बिल देने हैं वैसे अगर हर किसी ने अगर सब कुछ देना है अगर सब कुछ बंद हो जाए तो आवाम तो कर्जा ही हो जाएगी किस तरह देंगे आप किस तरह देंगे मेरे भाई जो बाकी बाहर के ममालिक है वहाँ पे तो कंप्लीट लॉकडाउन था यहाँ पे तो कंप्लीट वो तो आवाम को रिलीफ भी दे रहे थे ना तो इसकी वजह से इंडिया ने क्या रिलीफ दिया अपनी आवाम को हम उसकी नहीं बात कर रहे हाँ। उसकी इंडिया की नहीं बात कर रहे अब आवाम को कुछ चाहिए ना इतना कर्जा बात कर रहे हैं अब इमरान खान ने इतना कर्जा लिया है तो आवाम को कुछ देना चाहिए लॉकडाउन लगा के तो आवाम जो कर्जे में दबी जा रही है आप कहते हैं हम तो दे रहे हैं हम सपोर्ट कर रहे हैं कहां पे दे रहे हैं किसको दे रहे हैं जो दुनिया से चले गए हम उसको दे रहे हैं वो आके थोड़ी बताएगा कि मैं पैसे लेने भाई साहब क्या हाल है अल्हम्दुलिल्लाह इमरान खान रहमत है इमरान खान तो दोजख है जाप पाया ने मुलाकात महंगाई की इमरान खान ने एक मोरिया तो नंगन चुका रस्ता नहीं गा समझ लगी सब तो वड्डा मसला एक मोरिया पुल वो एक मोरिया पुल नहीं होर दी आवाम नु कोई खुशियां देवे कोई आवे को ना हर बंदा ते परेशान है आवाम वेखो ना केड़े कम्मां ते ला दिंदा तू आवाम बेचारी मरन डई आवाम चोरिया कर डाके मार ये कर महंगाई इमरान खान ने लाया कैसे कहाँ से आ रहे हैं कहाँ जा रहे हैं कहाँ से आ रहे कारोबार कारोबार कोई कारोबार है ਐਵੇਂ ਰੋਲਾ ਪਾਉਂਦੇ ਫਿਰ ਝੂਠ ਮਾਰਦੇ ਨੇ ਫਿਰ ਨਹੀਂ ਉਹ ਤੇ ਮੰਦੇ ਸ਼ੰਦੇ ਗਏ ਨੇ ਮਹਿੰਗਾਈ ਇੰਨੀ ਹੋ ਗਈ ਵਿਚਾਰੇ ਸਾਰੇ ਗਰੀਬ ਬੰਦਾ ਪਰੇਸ਼ਾਨ ਮੰਦੇ ਦੀ ਵਜ੍ਹਾ ਕੀ ਹੈ ਕਰੋਨਾ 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 ਕੋਈ ਜੇ
एक चीज का रेट कि बाबा जी डेंगू वायरस से पहले भी है ना वो पहले खत्म हो गया डिवाइडेड थी आवाम डिवाइडेड बाबा जी ए की पड़िया जी हाथ आ छानी धोने फड़े जे महंगाई की थी है तेरे सिर च नहीं मारनी नहीं मैं सिर च नहीं मारांगा मैं मारांगा जे महंगाई की थी उन्हें सिर च मारांगा किन्ने की थी है जेडी घूमे ने की थी है ਅਸੀਂ ਤਾਂ ਭੁੱਖੇ ਬੈਠੇ ਸਵੇਰ ਦਾ ਇੱਕ ਰੁਪਏ ਦਾ ਕੰਮ ਨਹੀਂ ਜੇ ਕੀਤਾ ਹਿਸਾਬ ਲਾ ਲਓ ਮਜ਼ਦੂਰੀ ਆਈ ਕੋਈ ਹੈ ਹੀ ਕੋਈ ਨਹੀਂ ਮਜ਼ਦੂਰੀ ਮੈਂ ਵਿਆਹ ਕੇ ਸਾਹ ਦਿਹਾੜੀ ਕੱਢ ਛੱਡਨੇ ਬਾਬਾ ਜੀ ਇਮਰਾਨ ਖਾਈ ਇਹ ਕਿੱਥੋਂ ਸੀ ਇਮਰਾਨ ਆਟਾ ਹੀ ਮਹਿੰਗਾ ਚੀਨੀ ਮਹਿੰਗੀ ਕਿੱਥੇ ਚਲੇ ਜੇ ਇਮਰਾਨ ਖਾਨ ਕਹਿੰਦਾ ਕਿ ਕੰਸਟਰਕਸ਼ਨ ਤੇ ਵਧੀ ਜਾਂਦੀ ਹੈ ਕਿੱਥੇ ਵਧੀ ਜਾ ਰਹੀ ਹੈ ਕੋਈ ਵਧਾ ਰਹੀ ਕੋਈ ਚੀਜ਼ ਨਹੀਂ ਨਵੀਆਂ ਬਿਲਡਿੰਗਾਂ ਬਣਦੀਆਂ ਨੇ ਘਰ ਬਣਦੇ ਸਾਸ ਹੋ ਜਾਏਗਾ ਕਾਰੋਬਾਰ ਚੱਲਣਾ ਕਾਰੋਬਾਰ ਨਹੀਂ ਹੈ ਨਵਾਸ਼ੀ ਦੀ ਬਸ ਕਾਰੋਬਾਰ ਸਭ ਕੁਝ ਆਏ ਜੇ 800 ਰੁਪਏ ਉਂਝਾ ਵੇਖ ਰੱਖ ਚੋਣੀ ਆਂਦੀ ਹੋਏ ਤੇ ਫਿਰ ਤੇ ਠੀਕ ਹੈ ਅੰਦਰ ਆਏਗੀ ਤਾਂ ਪਈਆ ਛੱਲੇਗਾ ਜਮਹੂਰੀਅਤ ਇਹਨੂੰ ਕਹਿੰਦੇ ਹਾਂ ਇਹ ਗੱਲ ਤੇ ਠੀਕ ਹੈ ਅੰਦਰ ਨਹੀਂ ਜੀ ਦੇ ਤੇ ਅੰਦਰ ਆ ਕੋਈ ਮਿਰਚਾਂ ਪੂੰਡੇ ਜੇ ਰੋਟੀ ਖਵਾਣੀ ਪੈ ਉਹ ਖਾ ਲਓ ਘਰ ਘਰ ਲੜਾਈਆਂ ਪੈ ਇੱਕ ਨੰਬਰ ਗੱਲ ਆ ਦੋ ਕਾਰੋਬਾਰ ਆਟਾ 100 ਵੀ ਹੋ ਜਾਏ बच्चे लड़ते अबा जी तुम हम अपनी कमाओ तो खाओ आजादी बोर्ड से मारी लड़ तो सही कहते भाईजान क्या करते हैं हाँ जी बता ओ सूफी इतनी महंगाई तो ना ढेर सारा तेल ले ये अभी हम परसों लेके गया 1400 रुपए का अच्छा जी 1600 का सॉरी अच्छा। अब कल लेके गया हूँ 1630 कर दिया उन्होंने आज 1650 ऊपर मोड़ भी लगा दिया उन्होंने देखे क्या लगी है मोड़ ये देख 1650 हाँ 1650 ही लगी है अपनी स्टैंप पे लगा देते हैं ये हो गए जी जी अच्छा जब काम कर रहा हाँ कारोबार है कोई भी चलो राजा साहब खड़े हाँ पूछो मैं दाढ़ी मनाई 40 रुपए दिखी ਬੋਲੇ ਕਿ ਚਲੋ ਕੋਈ ਗੱਲ ਨਹੀਂ ਅਰੇ ਆਪ ਕਰ ਲਵਾਂ ਵੀ ਕਿਉਂ ਨਹੀਂ ਦੇ ਦਿਹਾੜੀ ਦਿੰਦੇ ਪੂਰੀ ਠੀਕ ਉਹ ਕਹਿੰਦੇ ਦਿਹਾੜੀ ਨਹੀਂ ਪੂਰੀ ਦਿੰਦੇ ਤੁਸੀਂ ਕੋਲ ਦਿਹਾੜੀ ਨਹੀਂ ਪੂਰੀ ਦਿੰਦੇ ਉਹ ਮੇਰੇ ਤੇ ਕੰਮ ਕਰਵਾ ਲੈਂਦੇ ਨੇ ਉਹ ਅੱਛਾ ਉਹ ਮੇਰੇ ਕੋਲ ਕੰਮ ਕਰਵਾ ਲੈਂਦੇ ਨੇ ਸਾਜੀ ਇਹਨੇ ਤਾਂ ਜਿਣੀ ਜ਼ਿੰਦਗੀ ਮੁਸ਼ਕਲ ਕਰਤੀ ਇਹਨੂੰ ਆਪਣਾ ਕਿਆ ਹੋਇਆ ਕੋਈ ਲਫ਼ਜ਼ ਯਾਦ ਨਹੀਂਗਾ ਮੈਂ ਕੀ ਵਾਮ ਨਾ ਵਾਦੇ ਕੀਤਾ ਸੀ ਮੈਂ ਕਰਨਾ ਕੀ ਪਿਆ ਉਹ ਚੋਰ ਸੀ ਉਹ ਡਾਕੂ ਸੀ ਸਾਨੂੰ ਰੋਟੀ ਦੀ ਤੰਗੀ ਨਹੀਂ ਸੀਗੀ ਕਾਰੋਬਾਰ ਚੱਲਦਾ ਸੀ ਅਜੇ ਤੱਕ ਜਿੰਨੇ ਅਫਰਾਦ ਇਹਨਾਂ ਨੇ ਗ੍ਰਿਫਤਾਰ ਕੀਤੇ ਨੇ ਕੀ ਕੀਤਾ ਉਹਦਾ 1 ਰੁਪਿਆ ਨਹੀਂ ਨਿਕਲਿਆ ਕਿਸੇ ਕੋਲ ਇਹਨਾਂ ਦੇ ਜਿੰਨੇ ਸਮਝੀਰ ਸੀ ਨੇ ਸਭ ਸੱਚੇ ਨੇ ਸਵਾਲ ਤੇ ਹੈ ਅਸੀਂ ਇੱਥੇ ਜਿਹੜਾ ਇੱਥੇ ਹੀ ਮਰਨਾ ਹੈ ਇਹਨਾਂ ਲੋਕਾਂ ਦੇ ਤੇ ਇਲਾਜ ਵੀ ਇੱਥੇ ਮੁਮਕਿਨ ਨਹੀਂ ਗਏ ਅਸੀਂ ਕਿੱਥੇ ਜਾਈਏ ਨਹੀਂ ਲੇਕਿਨ ਇਲਾਜ ਵਾਲੇ ਤੇ ਵੱਡੇ ਮੀਆਂ ਸਾਹਿਬ ਬਾਹਰ ਗਏ ਜੇ ਨਾ ਉਹ ਉਹਨਾਂ ਨੂੰ ਬੁਲਾ ਕੋ ਨਹੀਂ ਸਕਦੇ ਆ ਸਾਰੇ ਜ਼ੋਰ ਸਾਡੇ ਗਰੀਬਾਂ ਤੇ ਚੱਲਣਾ ਅਸੀਂ ਇੱਥੇ ਹੀ ਚੱਲਣਾ ਜੀ ਇਹ ਸਾਡੇ ਦੀ ਚੱਲਣਾ ਇਹ ਭਾਈ ਜੀ ਮੈਨੂੰ ਦੱਸਦੇ ਪਏ ਨੇ ਕਿ ਪਰਸੋਂ ਲੈ ਕੇ ਆਏ ਨੇ 1600 ਰੁਪਏ ਸਰ ਯਕੀਨ ਕਰਨਾ ਅੱਜ ਸਵੇਰ ਸਬਜ਼ੀ ਲੈਣਗੇ 150 ਤੋਂ ਘੱਟ ਕੋਈ ਨਹੀਂ ਗਈ ਤੇ ਜੇ ਕਿਸੇ ਆਏਗੇ ਤੇ ਅੱਗੇ ਸਬਜ਼ੀ ਰੱਖ ਦੋ ਤਾਂ ਕੀ ਇੱਜ਼ਤ ਰਹਿੰਦੀ ਉਹਦੇ ਜੀ ਕਹਿੰਦਾ ਜੀ ਸਾਨੂੰ ਕੀ ਦਿੱਤੇ ਜੀ ਸਬਜ਼ੀ ਠੀਕ ਹੈ ਇੱਥੇ ਉਹ ਵੀ ਪਕਾਣੀ ਮੁਸ਼ਕਲ ਹੋ ਗਈ ਹੈ ਠੀਕ ਗੱਲ ਬਿਲਕੁਲ ਠੀਕ ਗੱਲ ਹੈ ਬਿਜਲੀ ਦੇ ਬਿੱਲ ਦੇਖ ਲਓ ਪਾਣੀ ਦੇ ਇਹ ਸੁਣੋ ਇਹ ਵੇਖੋ ਜੀ ਇਹ ਮੈਂ ਦੇਖ ਰਿਹਾ ਹਾਂ ਦੇਖ ਰਿਹਾ ਸਰ 1630 ਦਾ ਲਿਆ ਸਰ ਅਸੀਂ 1630 ਦਾ ਲਿਆ ਅੱਜ 1650 ਦਾ ਅਸੀਂ ਅਸੀਂ ਅਗਰ ਜਾਇਜ਼ ਨਜਾਇਜ਼ ਕਰਨੇ ਆ ਅੱਲਾਹ ਤੇ ਅੱਲਾਹ ਦੇ ਰਸੂਲ ਦੇ ਵੀ ਗੁਨਾਹਗਾਰ ਆ ਕਾਨੂੰਨ ਦੇ ਵੀ ਗੁਨਾਹਗਾਰ ਆ ਇਹਨਾਂ ਲੋਕਾਂ ਤੇ ਕੋਈ ਕਾਨੂੰਨ ਨਹੀਂ ਲੱਗਦਾ ਨਹੀਂ ਲੱਗਦਾ ਯਕੀਨ ਮੰਨੋ ਨਹੀਂ ਲੱਗਦਾ ਅਖੀਰ ਕਰ ਦਿੱਤੀ ਇਹਨਾਂ ਤੇ ਕੀ ਹੱਦ ਕਰ ਦਿੱਤੀ ਕਾਨੂੰਨ ਸਾਰੇ ਤੁਹਾਡੇ ਮੇਰੇ ਲਈ ਨੇ ਹਾਂਜੀ ਬਿਲਕੁਲ 1 ਰੁਪਏ ਦੀ ਚੋਰੀ ਵੀ ਕਰ ਲਾਂਗੇ ਤੇ ਫੜ ਕੇ ਤੁਹਾਨੂੰ ਦਿੱਤੇ ਜਾ ਅੰਦਰ ਦਿੱਤੇ ਜਾ ਅਸੀਂ ਤਾਂ ਸਰ ਸਾਈਕਲ ਚੋਰੀ ਦੇ ਵੀ ਬੁਲਟ ਸੁਬੇ ਦੇ ਵਿੱਚ ਚਲੇ ਜੇ ਨਾ ਥਾਣੇ ਅਸੀਂ ਤਾਂ ਜਾਨ ਨਹੀਂ ਛੁਡਾ ਸਕਦੇ ਜ਼ਲੀਲ ਹੋ ਜਾਾਂਗੇ ਜ਼ਲੀਲ ਹੋ ਮੈਂ 2-2, 4-4 ਮਹੀਨੇ ਰੱਖਦੇ ਨੇ ਅੰਦਰ ਫਿਰ ਬਾਹਰ ਕੱਢ ਦਿੰਦੇ ਨੇ ਕੀ ਤਮਾਸ਼ਾ ਲਾਇਆ ਇਹਨਾਂ ਨੇ ਇਹ ਹੀ ਕਹਿੰਦੇ ਨੇ ਨਾ ਪਾਕਿਸਤਾਨ ਵਿੱਚ ਵੱਡਾ ਚੋਰ ਕਾਮਯਾਬ ਹੈ ਤੇ ਵੱਡਾ ਡਾਕਾ ਮਾਰੋ ਨਿਕਾ ਨਹੀਂ ਕਰਨਾ ਜੇ ਕਰਦਾ ਹੈ ਗਰੀਬ ਵੀ ਰਹਿਣ ਦੇ ਹਾਂਜੀ ਗਰੀਬ ਤੇ ਰਹਿਣ बहुत है, बढ़ती जा रही है बहुत है गरीब मरते हैं।